ਨੂੰ। ਮੈਂ ਪ੍ਰੋਫੈਸਰ ਗੁਰਪ੍ਰੀਤ ਕੌਰ ਫਰੋਮ ਐਜੂਕੇਸ਼ਨ ਕਾਲਜ। ਅੱਜ ਅਸੀਂ ਆਪਣੀਆਂ ਪੈਡਾਗੋਗੀ ਦੀਆਂ ਕਲਾਸਿਸ ਜਾਂ ਫਿਰ NTT ਕੋਚਿੰਗ ਜਾਂ ਫਿਰ ਕੰਪੀਟੀਟਿਵ ਐਗਜ਼ਾਮਸ ਦੀਆਂ ਜਿਹੜੀਆਂ ਕੋਚਿੰਗ ਕਲਾਸਿਸ ਨੇ, ਜਿਨ੍ਹਾਂ ਦੇ ਵਿੱਚ ਅਸੀਂ ਹਲੇ ਪੰਜਾਬੀ ਲਈ ਹੋਈ ਆ, ਅਤੇ ਉਹਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਦਾ ਆਪਣਾ ਜਿਹੜਾ ਲੈਕਚਰ ਆ ਉਹ ਪੰਜਾਬੀ ਜਿਹੜੀ ਵਰਨਮਾਲਾ ਵਾ ਉਹਦੀ ਸਾਊਂਡ ਜਿਹੜੀ ਆ, ਅੱਖਰਾਂ ਦੀ ਜਿਹੜੀ ਆਵਾਜ਼ ਆ ਉਹ ਕੀ ਆਉਂਦੀ ਹੈ, ਉਸ ਦੇ ਉੱਪਰ ਸਾਰਾ ਤਿਆਰ ਕੀਤਾ ਵਾ ਅੱਜ ਦਾ ਜਿਹੜਾ ਲੈਕਚਰ ਹੈ। ਇਸੇ ਤਰ੍ਹਾਂ ਹੀ ਅਸੀਂ ਇਸ ਨੂੰ ਸ਼ੁਰੂ ਕਰ ਰਹੇ ਹਾਂ। ਊੜੇ ਦੀ ਆਵਾਜ਼, ਜਿਵੇਂ ਅਸੀਂ ਊੜਾ ਬੋਲਦੇ ਹਾਂ, ਕਈਆਂ ਨੂੰ ਬੋਲਣ ਲੱਗੇ ਊੜੇ ਐੜੇ ਈੜੀ ਨੂੰ ਬਹੁਤ ਗਲਤ ਬੋਲਦੇ ਨੇ ਬੱਚੇ, ਉਹਨਾਂ ਨੂੰ ਅੱਜ ਅਸੀਂ ਸਾਊਂਡ ਇਹਦੀ ਪੂਰੀ ਬੋਲ ਕੇ ਦਿਖਾਵਾਂਗੇ। ਊੜਾ, ਐੜਾ, ਈੜੀ, ਸੱਸਾ, ਸ, ਹਾ ਹ, ਕੱਕਾ ਕ, ਖੱਖਾ ਖ, ਗੱਗਾ ਗ, ਗੱਗਾ ਗ। ਨਾਲ ਨਾਲ ਅਸੀਂ ਨੀਚੇ ਇੰਗਲਿਸ਼ 'ਚ ਲਿਖਿਆ ਵੀ ਹੋਇਆ, ਸਾਰਾ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਨੰਨਾ ਨ, ਨੰਗਾ ਨ, ਚੱਚਾ ਚ, ਛੱਛਾ ਛ, ਚੱਚੇ ਨੂੰ ਇਹ ਸਾਰੇ ਨੂੰ ਚਵਰਗ ਟੋਲੀ ਕਹਿੰਦੇ ਨੇ, ਉੱਪਰ ਕੱਕੇ ਵਾਲੇ ਨੂੰ ਕਵਰਗ ਟੋਲੀ ਕਹਿੰਦੇ ਨੇ। ਜੱਜਾ ਜ, ਝੱਝਾ ਝ, ਯਈਆਂ ਈਆਂ, ਟੈਂਕਾ ਟ, ਟੈਂਕਾ ਟਵਰਗ ਟੋਲੀ। ਠੱਠਾ ਠ, ਡੱਡਾ ਡ, ਢੱਡਾ ਢ, ਨਾਣਾ ਣ, ਤਵਰਗ ਟੋਲੀ। ਤੱਤਾ ਤ, ਥੱਥਾ ਥ, ਦੱਦਾ, ਦੱਦਾ ਦ, ਤੱਤਾ ਤ, ਨੰਨਾ ਨ, ਨੰਨਾ ਨਾਸਕੀ ਵਿਅੰਜਨ ਵੀ ਆ। ਪਵਰਗ ਟੋਲੀ। ਪੱਪਾ ਪ, ਫੱਫਾ ਫ, ਬੱਬਾ ਬ, ਕਈ ਬੱਚਿਆਂ ਨੂੰ ਪੱਬੇ ਤੇ ਬਾਵੇ ਦੇ ਵਿੱਚ ਫਰਕ ਨਹੀਂ ਪਤਾ, ਬੱਬਾ ਕਿੱਥੇ ਲੱਗਦਾ ਤੇ ਬਾਵਾ ਕਿੱਥੇ। ਪੱਬਾ ਪ, ਮੰਮਾ ਮ, ਯਈਆ य, ਰਾਰਾ ਰ। ਨਾਲ ਨਾਲ ਇੰਗਲਿਸ਼ ਵਿੱਚ ਅਸੀਂ ਤੁਹਾਨੂੰ ਲਿਖ ਕੇ ਵੀ ਦਿਖਾਇਆ ਹੋਇਆ ਤੇ ਸਾਊਂਡ ਵੀ ਦੱਸੀ ਹੋਈ ਹੈ ਕਿ LA ਲ, ਲੱਲਾ ਲ, ਵਾਵਾ ਵ, ਰਾੜਾ ੜ, ਸੱਸੇ ਪੈਰ ਬਿੰਦੀ ਸ਼, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਹ, ਜੱਜੇ ਪੈਰ ਬਿੰਦੀ ਜ, ਸ, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ੜ। ਹਾਂਜੀ, ਇਹ ਸਾਰੇ ਪੂਰੇ ਹੋ ਗਏ। ਇਹ ਸ ਤੇ ਸੱਸੇ ਪੈਰ ਬਿੰਦੀ ਵਾਲੇ ਚ ਜਿਹੜੇ ਫਰਕ ਆ, ਸੱਸਾ ਸ, ਇੱਥੇ ਅਸੀਂ ਸੱਸੇ ਪੈਰ ਬਿੰਦੀ ਸ ਨੂੰ ਟੱਚ ਸੱਸੇ ਕਰਾਂਗੇ। ਪੈਰ ਬਿੰਦੀ ਸ਼, ਖੱਖਾ ਖ, ਖੱਖੇ ਪੈਰ ਬਿੰਦੀ ਖ, ਗੱਗਾ ਗ, ਗੱਗੇ ਪੈਰ ਬਿੰਦੀ ਹ, ਜੱਜਾ ਜ, ਜੱਜੇ ਪੈਰ ਬਿੰਦੀ ਜ਼, ਫੱਫਾ ਹ, ਫੱਫੇ ਪੈਰ ਬਿੰਦੀ ਫ, ਲੱਲਾ ਲ, ਲੱਲੇ ਪੈਰ ਬਿੰਦੀ ੜ। ਇਸੇ ਤਰ੍ਹਾਂ ਦੁੱਤ ਅੱਖਰ ਅਸੀਂ ਪਹਿਲਾਂ ਕਰ ਚੁੱਕੇ ਸੀ, ਨਾਸਕੀ ਸਵਰ ਵੀ ਕਰ ਲਏ ਸੀ। ਇਸ ਤਰ੍ਹਾਂ ਅਸੀਂ ਸਾਊਂਡ ਦੀਆਂ ਜਿਹੜੀਆਂ ਅਸੀਂ ਅੱਜ ਕੀਤੀਆਂ ਨੇ,